जहां ज्ञान है तत्, जिसे ज्ञान है उसी तन पर, जिसे अज्ञान है उसे तन पर। सुबह सतगुरु सच्चे पातशाह महाराज कह लगे जे तेरे जीवन च ज्ञान है ते तू उस ज्ञान की विचार करके अपने जीवन नू सोना बना सकता बिकते अमृत भय बिकते अमृत भय सतगुरु बुद्ध पाए हे भाई तेरा जिहड़ा विषय विकारां वाला जीवन है वह पवित्र उच्चा ते सुचा बन सकता है जे तू सतगुरु कोलों विचारण वाली गुरी प्राप्त कर। बिकते अमृत भय सतगुरु बुद्ध पाई अपों परमल भय अप तो परमल हो गए अंदर वासना समाई। जे तू सतगुरु के पासों विचारण वाली गुरी प्राप्त कर लवे ते तेरा जीवन गुणा की मैं गुणा के नाल मैं पुटी तेरी बुद्धि उत्तम ते निर्मल विचार पैदा हो जाए मत विच रतन जवाहर मानक। जे तू गुरु की सिख सुनी जे तू एक गुरु की सिक्ख्या को अपने हिरदे च वसा ले विचार का धारनी हो जाए ते तेरी मत विच कीमती रतन पैदा हो। सतगुरु सच्चे पातशाह बार बार मनुख को कह रहे हैं कि तू जीवन विच विचार की आदत पा। जे कोई बंदा जो कुछ बोल रहा है उन्हें सुन के विचार के ठीक कह रहा है कि गलत कह रहा है जो कम कर रहा है उन्होंने सोच के विचार कि मैं कम ठीक कह रहा कि कर रहा कि गलत कर रहा। दो आधार सामने रखते अब नहीं असा ने 23 तारीख को गुरु अर्जन पातशाह महाराज का शहीद दिहाड़ा मनाया असी सारी संगत ने मनाया किसी ने गुरुद्वारे जाके मना लिया आके मना लिया किसी ने रिकार्डो साहब जाके मना लिया किसी ने मंगला साहब जाके मना असी गुरु अर्जन पातशाह महाराज का शहीदी दिहाड़ा मना ढाडी सिंह को रागी सिंह को गुरु अर्जन पातशाह महाराज जी की शहादत का जो प्रसंग सुनिया ना तो प्रसंग सुन तो पहला रागी सिंह ने ढाडी सिंह ने एक गल जरूर कही कि शहीदा की सरदार बाणी के गोविंद शहीद आदम सहर श्री गुरु अर्जन पातशाह महाराज का शहीदी दिहाड़ा मना एक लफ्ज शहीदा ने सरकार बाणी के गोविंद जरूर वरत्या सारे जो उन्होंने शहादत वाला प्रसंग सुनाया तो प्रसंग की सुनाया कि गुरु अर्जन पातशाह महाराज ने चंदू की धी का रिश्ता मोड़ दिता तो चंदू ने सतगुरु सच्चे पातशाह महाराज ने तसीए दे के शहीद कर दिता। बड़ी हैरानी होती है इस पास थोड़ा जा सोचना किताब बेनती की करना चाहता एक पास अभी कह रहे हैं कि गुरु अर्जन पातशाह महाराज शहीदा के सरदार ठीक है कह रहे हैं शहीदा के सरदार का अर्थ की होगा चलो यह समझ लो अज तक जिन्हें भी शहीद हो चुके हैं दुनिया के पंच धर्म के तलते हैं पंच संसारी तलते अज तक जिन्हें भी शहीद हो चुके गुरु अर्जन पातशाह महाराज उन्होंने सारे शहीदों का उत्तम शहीद सारे शहीदों नालों सरमोल शहीद जिन्हें अभी कह दें सबसे वड्डा संत गुरु नानक कि गुरु नानक पातशाह महाराज जी जिन्हें भी देवी देवते ने जितने पीर जिन्हें पीर फकीर ने पैगंबर ने औलिए ने उन्होंने सारे नालों वड्डे ने किवें गुरु अर्जन पातशाह महाराज जी सारे शहीदों नालों सब तो गुरु अर्जन पातशाह महाराज ने चंदू की धी का रिश्ता मोड़ दिता से चंदू ने गुरु अर्जन पातशाह महाराज को शहीद कर दिता कि वह शहीदा के सरदार बन गए बस इन्नी की घटना के नाल मैं मानता गुरु अर्जन पातशाह महाराज शहीदा के सरदार ने केवल चंदू वालों उसकी बेटी का रिश्ता मोड़ के गुरु अर्जन पातशाह महाराज को शहीद कर दिता। जो कोई सानू पूछे कि तुम गुरु अर्जन पातशाह महाराज को शहीदों के सरदार मानते हो कोई गोरे ही सानू पूछ रहे अंग्रेज भी पूछ रहे कि वो शहीदों के सरदार क्यों आखते हैं
ਚੰਦੂ ਦੀ ਧੀ ਦਾ ਰਿਸ਼ਤਾ ਮੋੜ ਦਿੱਤਾ ਤੇ ਚੰਦੂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਕਿ ਇਹਨਾਂ ਅੰਮ੍ਰਿਤ ਦੇ ਸ਼ਹੀਦਾਂ ਦੀ ਸਰਕਾਰ ਕਦੀ ਸੋਚਣ ਦਾ ਯਤਨ ਕੀਤਾ ਕਿ ਅਸੀਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਨੂੰ ਬਿਲਕੁਲ ਛੋਟਾ ਜਿਹਾ ਨਹੀਂ ਕਰ ਦਿੱਤਾ ਜਦਕਿ ਉਹ ਤਾਂ ਸ਼ਹੀਦਾਂ ਦੀ ਸਰਕਾਰ ਨੇ ਅਸੀਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਨੂੰ ਬਿਲਕੁਲ ਇੱਕ ਘਰੇਲੂ ਜੰਗ ਦਾ ਰੂਪ ਦੇ ਦਿੱਤਾ ਕਿ ਉਹਨਾਂ ਨੇ ਚੰਦੂ ਦੀ ਬੇਟੀ ਦਾ ਰਿਸ਼ਤਾ ਮੋੜ ਦਿੱਤਾ ਚੰਦੂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਤੇ ਅਸੀਂ ਕਹਿ ਦਿੱਤਾ ਸ਼ਹੀਦਾਂ ਦੀ ਸਰਕਾਰ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਸ਼ਹੀਦਾਂ ਦੀ ਸਰਕਾਰ ਨੇ ਪਰ ਕਿੰਨਾ ਅਸਰ ਸ਼ਹੀਦਾਂ ਦੀ ਸਰਕਾਰ ਨੇ ਇਹ ਦੁਨੀਆ ਦੇ ਲੋਕਾਂ ਨੂੰ ਦੱਸਣਾ ਹੋਵੇਗਾ ਜੇ ਇਹੀ ਦੱਸਦੇ ਰਹਾਂਗੇ ਕਿ ਚੰਦੂ ਦੀ ਧੀ ਦਾ ਰਿਸ਼ਤਾ ਮੋੜ ਦਿੱਤਾ ਤਾਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗੁਰੂ ਦੇ ਪਿਆਰ ਵਾਲੇ ਜੀ ਇਹ ਉੱਤਰ ਦੇਵਾਂਗੇ ਕਿ ਇਹਨਾਂ ਅਸਰਾਂ ਵਿੱਚ ਗੁਰੂ ਅਰਜਨ ਪਾਤਸ਼ਾਹ ਸ਼ਹੀਦਾਂ ਦੀ ਸਰਕਾਰ ਨੇ ਦੁਨੀਆ ਦੇ ਲੋਕ ਸਾਡੇ ਤੇ ਹੱਥ ਕਰ ਕਰਕੇ ਅਨਪੜ ਲੋਕ ਬੇਵਕੂਫ ਨੇ ਇਹਨਾਂ ਨੂੰ ਪਤਾ ਹੀ ਕਰ ਲਈ ਹੈ ਕਈ ਤੇ ਜਾਂਦੇ ਨੇ ਸ਼ਹੀਦਾਂ ਦੇ ਸਰਕਾਰ ਇਹਨਾਂ ਨੂੰ ਪਤਾ ਹੀ ਕਰ ਲਈ ਅੱਜ ਤੱਕ ਇਹਨਾਂ ਨੂੰ ਪਤਾ ਨਹੀਂ ਕਿੰਨੇ ਕੁ ਗੁਰਪੁਰਬ ਮਨਾ ਲਏ ਪਰ ਇਹਨਾਂ ਨੂੰ ਪਤਾ ਹੀ ਕਰ ਨਹੀਂ ਕਿ ਸ਼ਹੀਦਾਂ ਦੀ ਸਰਕਾਰ ਕਹਿੰਦੇ ਕੀ ਪਰ ਅਸੀਂ ਪਾਸੇ ਵੱਲ ਕਦੀ ਵਿਚਾਰੇ ਨਾ ਕਦੀ ਘਾਟੀ ਸਕਿਆ ਕਿ ਬਈ ਤੂੰ ਸ਼ਹੀਦਾਂ ਦੇ ਸਰਕਾਰ ਦੀ ਗੱਲ ਤਾਂ ਕੀਤੀ ਹੈ ਪਰ ਆ ਛੋਟੀ ਜਿਹੀ ਘਟਨਾ ਵਿੱਚ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਨੂੰ ਸਮੇਟਤਾ ਹੈ ਜਦਕਿ ਗੁਰੂ ਨਾਨਕ ਅਰਜਨ ਪਾਤਸ਼ਾਹ ਮਹਾਰਾਜ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਗਿਆਨ ਦੀ ਮਿਸਾਲ ਲੈ ਕੇ ਸਾਰੇ ਸੰਸਾਰ ਵਿੱਚ ਚਾਨਣਾ ਕਰਨਾ ਆਰੰਭ ਕਰ ਦਿੱਤਾ ਉਹ ਚਾਨਣ ਕੁੱਲੂ ਗਿਣਤੀ ਵਾਲੇ ਲੋਕਾਂ ਨੂੰ ਪ੍ਰਸੰਨ ਆਇਆ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਗਿਆਨ ਦਾ ਮਿਸਾਲ ਗਿਆਨ ਦੀ ਮਿਸਾਲ ਦਾ ਚਾਨਣ ਗੁਰੂ ਅਰਜਨ ਪਾਤਸ਼ਾਹ ਨੇ ਇੰਨੇ ਸੋਹਣੇ ਤਰੀਕੇ ਨਾਲ ਕੀਤਾ ਕਿ ਹੋਰਾਂ ਧਰਮਾਂ ਦੇ ਲੋਕ ਵੀ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਸਿੱਖ ਸਜਣੇ ਸ਼ੁਰੂ ਹੋ ਗਏ ਇਹ ਗੱਲ ਯਾਦ ਰਹਾਂਗੀ ਲੋਕਾਂ ਨੇ ਸੈਕੜੀ ਸ਼ਿਕਾਇਤ ਉਹਨਾਂ ਨੇ ਜਾਣਗੀ ਨੂੰ ਪ੍ਰਗਟਾਇਆ ਕਿ ਸਾਡਾ ਧਰਮ ਤਾਂ ਜਾਣਾ ਹੀ ਜਾਣਾ ਹੈ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੇ ਸਾਡੇ ਲੋਕਾਂ ਨੂੰ ਵੀ ਆਪਣੀ ਸਲਾਮਤ ਵਿੱਚ ਲੈ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਗਿਆਨ ਵੰਡਣ ਪ੍ਰਚਾਰ ਦੀ ਇੱਕ ਨਵੀਂ ਲੀਹ ਤੋੜਨਾ ਸ਼ਹਾਦਤ ਪਰ ਅਸੀਂ ਤੱਕ ਨੂੰ ਤਾਂ ਸਮੇਟ ਕੇ ਰੱਖ ਪਰੋ ਭਾਈ ਕਾਲ ਸਰਾਬਾ ਦਾ ਮਾਨ ਕੋਸ਼ ਉਹਦੇ ਚੋਂ ਪਤਾ ਲੱਗਦਾ ਕਿ ਤੂੰ ਹੈ ਕੌਣ ਇੱਕ ਢੁੱਸੂ ਜਿਹਾ ਬੰਦਾ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਸਿੱਖ ਕੌਮ ਦੇ ਮਹਾਨ ਰਹਿਬਰ ਨੂੰ ਸ਼ਹੀਦ ਕਰ ਦੇਵੇ ਇਹ ਹੋ ਸਕਦਾ ਪਰ ਅਸੀਂ ਕਦੀ ਸੋਚੀਏ ਕਦੀ ਵਿਚਾਰੇ ਅਸੀਂ ਕਈ ਜਾਂਦੇ ਸ਼ਹੀਦਾਂ ਦਾ ਸਰਕਾਰ ਪਰ ਕਦੀ ਵਿਚਾਰਿਆ ਨਹੀਂ ਕਿ ਚੰਦੂ ਸ਼ਹੀਦ ਕਰ ਸਕਦਾ ਜੇ ਵਿਚਾਰਾਂ ਦੇ ਫਿਰ ਪਤਾ ਲੱਗੇਗਾ ਕਿ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਇਹਨਾਂ ਅਰਥਾਂ ਵਿੱਚ ਸ਼ਹੀਦਾਂ ਦੇ ਸਰਕਾਰ ਦੂਸਰੀ ਗੱਲ ਅਸੀਂ ਜੋ ਵੀ ਕਰਮ ਕਰਦੇ ਹਾਂ ਕਦੀ ਉਹਦੇ ਬਾਰੇ ਸੋਚਿਆ ਨਹੀਂ ਕਿ ਇਹ ਅਸੀਂ ਠੀਕ ਕਰ ਰਹੇ ਹਾਂ ਤੇ ਗਲਤ ਕਰ ਰਹੇ ਹਾਂ ਸ਼ਰਾਬ ਦੇ ਦਿਨਾਂ ਵਿੱਚ ਅਸੀਂ ਗੁਰਦੁਆਰੇ ਸਾਹਿਬ ਆਉਂਦੇ ਹਾਂ ਆਪਣੀਆਂ ਸਿੰਘਾਂ ਦਾ ਲੰਗਰ ਵੀ ਰਖਾਉਂਦੇ ਹਾਂ ਲੰਗਰ ਗੁਰਦੁਆਰੇ ਵੀ ਲੈ ਕੇ ਆਉਂਦੇ ਹਾਂ ਅਰਦਾਸ ਵੀ ਕਰਾਉਂਦੇ ਹਾਂ ਜਾਂ ਜਿੱਥੇ ਗੁਰਦੁਆਰੇ ਸੇਵਾ ਕਰਦਾ ਹੈ ਉੱਥੇ ਬੇਤਹਾਸ਼ਾ ਲੰਗਰ ਸ਼ਰਾਬ ਦੀ ਦੇਣਾ ਚਾਹੁੰਦਾ ਜਿਸ ਦਿਨ ਆਖਰੀ ਸ਼ਰਾਬ ਹੁੰਦਾ ਹੈ ਉਸ ਦਿਨ ਤਾਂ ਅਰਦਾਸਾਂ ਕਰ ਕਰਕੇ ਆਪ ਹੀ ਥੱਕਦੇ ਹਾਂ ਦਾਸ ਨੇ ਉਸਦੀ ਸੰਗਤਾਂ ਨਾਲ ਵਿਚਾਰ ਕੀਤੀ ਕਿ ਜਿਨ੍ਹਾਂ ਦੇ ਨਿਮਿਤ ਤੁਸੀਂ ਅਰਦਾਸ ਕਰ ਰਹੇ ਹੋ ਸਾਡੇ ਕੋਲੋਂ ਉਹ ਰਹਿੰਦੇ ਕਿੱਥੇ ਕਥਾ ਦੇ ਦੌਰਾਨ ਵਿਚਾਰ ਕੀਤੀ ਤੁਸੀਂ ਮੈਨੂੰ ਇੰਨਾ ਦੱਸੋ ਰਹਿੰਦੇ ਕਿੱਥੇ ਸਵਰਗਾਂ ਦੇ ਸਾਰੇ ਸਾਰੇ ਹਲਾਇਆ ਕਿ ਸਾਡੇ ਵੱਡੇ ਦੇ ਇਸ ਸਵਰਗਾਂ ਚ ਕਿਉਂਕਿ ਨਰਕਾਂ ਚ ਕਹਿਣ ਨੂੰ ਕੋਈ ਵੀ ਨਹੀਂ ਤਿਆਰ ਹੋਏ ਸਾਰੇ ਕਹਿਣਗੇ ਸਵਰਗਾਂ ਚ ਮੈਂ ਕਹਿ ਰਹੀ ਸਵਰਗਾਂ ਚ ਰਹਿੰਦੇ ਨੇ ਤੇ ਸਵਰਗ ਇੰਨੇ ਮਾੜੇ ਨੇ ਸਵਰਗ ਇੰਨੇ ਮਾੜੇ ਨੇ ਜਿੱਥੇ ਖਾਣ ਲਈ ਦੋ ਵਕਤ ਦੀ ਰੋਟੀ ਨਾ ਮਿਲਦੀ ਹੋਵੇ ਜਿੱਥੇ ਪੀਣ ਲਈ ਦੋ ਵਕਤ ਦਾ ਪਾਣੀ ਨਾ ਮਿਲਦਾ ਹੋਵੇ ਤੁਹਾਨੂੰ ਆਪਣੇ ਵੱਡੇ ਵਡੇਰਿਆਂ ਨੂੰ ਸਵਰਗਾਂ ਵਿੱਚ ਬੈਠੇ ਨੇ ਇੱਥੋਂ ਰੋਟੀਆਂ ਭੇਜਣੀਆਂ ਪੈਂਦੀਆਂ ਹੋਣ ਇੱਥੋਂ ਪਾਣੀ ਭੇਜਣਾ ਪੈਂਦਾ ਹੋਵੇ ਤਾਂ ਲਾੜ ਚਾਹੋ ਦੇ ਸਵਰਗਾਂ ਤੇ ਤੁਸੀਂ ਕਦੀ ਜਾਣ ਦਾ ਨਾਂ ਨਾ ਲਓ ਭੁੱਖੇ ਮਰਨਾ ਉੱਥੇ ਜਾ ਕੇ ਅਸੀਂ ਇਸ ਵਕਤ ਕਦੀ ਵਿਚਾਰੇ ਜਿਹਨਾਂ ਕਹਿ ਦਿੰਦੇ ਆ ਸਵਰਗਾਂ ਦੇ ਰਹਿੰਦੇ ਪਰ ਖਾਣ ਨੂੰ ਉੱਥੇ ਰੋਟੀ ਨਹੀਂ ਮਿਲਦੀ ਪੀਣ ਨੂੰ ਉੱਥੇ ਪਾਣੀ ਮਿਲਦਾ ਸਾਰਾ ਕੁਝ ਇੱਥੋਂ ਭੇਜਦੇ ਸੋਚਣ ਤੇ ਮਜ਼ਬੂਰ ਹੋਈ ਤਾਂ ਤੇ ਸਾਨੂੰ ਸੋਚਣਾ ਚਾਹੀਦਾ ਸਤਿਗੁਰੂ ਅਰਜਨ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਆਪਣੇ ਅੰਦੇ ਜੀਵਨਾ ਵਿਚਾਰ ਦੇਖ ਕਿਤੇ ਕੇ ਬਿਨਾ ਹੇ ਭਾਈ ਜੀਵਨ ਵਿੱਚ ਵਿਚਾਰ ਦਾ ਪੱਲਾ ਨਸ਼ਾ ਪਰ ਹੈਰਾਨੀ ਹੁੰਦੀ
ਕ੍ਰਾਂਤੀ